ਅੱਜ ਅਸੀਂ ਸਰਦੀ ਜ਼ੁਕਾਮ ਵਾਸਤੇ ਤੁਹਾਨੂੰ ਬਹੁਤ ਹੀ ਵਧੀਆ ਨੁਕਤਾ ਦੇਣ ਜਾ ਰਹੇ ਹਾਂ, ਜਿਹੜਾ ਕਿ ਸਿਰਫ ਇੱਕ ਵਾਰ ਯੂਜ਼ ਕਰਨ ਤੇ ਤੁਹਾਡੀ ਸਾਰੀ ਸਰਦੀ ਰੇਸ਼ਾ ਜ਼ੁਕਾਮ ਨੂੰ ਖਤਮ ਕਰ ਦੇਵੇਗਾ। ਜਿੰਨੀ ਮਰਜ਼ੀ ਛਾਤੀ ਵਿੱਚ ਰੇਸ਼ਾ ਹੋਵੇ ਬਿਲਕੁਲ ਸਹੀ ਹੋ ਜਾਵੇਗੀ। ਦੋਸਤੋ, ਜਿਵੇਂ ਹੀ ਮੌਸਮ ਚੇਂਜ ਹੁੰਦਾ ਹੈ, ਥੋੜੀ ਜਿਹੀ ਠੰਡ ਵੱਧਦੀ ਹੈ ਤੇ ਸਾਨੂੰ ਖੰਘ, ਰੇਸ਼ਾ, ਜ਼ੁਕਾਮ ਤੇ ਸਾਡੀ ਛਾਤੀ ਜਾਮ ਹੋ ਜਾਂਦੀ ਹੈ। ਜੋ ਤੁਹਾਨੂੰ ਅਸੀਂ ਅੱਜ ਨੁਕਤਾ ਦੇਣ ਜਾ ਰਹੇ ਹਾਂ, ਉਹ ਸਿਰਫ ਇੱਕ ਵਾਰ ਵਰਤਣ ਤੇ ਹੀ ਤੁਹਾਡੀ ਸਾਰੀ ਖੰਘ, ਰੇਸ਼ਾ, ਜ਼ੁਕਾਮ ਸਹੀ ਹੋ ਜਾਵੇਗਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਵੈਦ ਗੁਰਪ੍ਰੀਤ ਸਿੰਘ, ਵੈਦ ਐਸਡੀਐਸ ਆਯੁਰਵੈਦਿਕ ਮੈਡੀਸਿਨ ਥੈਰੇਪੀ ਸੈਂਟਰ ਜੰਡੂ ਸਿੰਘਾ ਜਲੰਧਰ ਤੋਂ। ਤੁਸੀਂ ਸਾਨੂੰ ਫੋਨ ਕਰਕੇ ਕਿਸੇ ਵੀ ਤਰ੍ਹਾਂ ਦੀ ਆਯੁਰਵੈਦਿਕ ਮੈਡੀਸਿਨ ਸਾਡੇ ਤੋਂ ਆਨਲਾਈਨ ਵੀ ਮੰਗਵਾ ਸਕਦੇ ਹੋ। ਦੇਸ਼ ਵਿਦੇਸ਼ ਦਵਾਈ ਭੇਜਣ ਦਾ ਵੀ ਸਾਡੇ ਕੋਲ ਖਾਸ ਪ੍ਰਬੰਧ ਹੈ। ਦੋਸਤੋ, ਅਸੀਂ ਦੇਖਦੇ ਹਾਂ ਜਿਵੇਂ ਕਿ ਮੌਸਮ ਚੇਂਜ ਹੁੰਦਾ ਹੈ, ਹਰ ਇੱਕ ਵਿਅਕਤੀ ਨੂੰ ਖੰਘ, ਰੇਸ਼ਾ, ਜ਼ੁਕਾਮ, ਨਜ਼ਲਾ, ਛਾਤੀ ਜਾਮ ਹੋ ਜਾਂਦੀ ਹੈ। ਇਹ ਹਰ ਘਰ ਦੀ ਕਹਾਣੀ ਹੈ ਤੇ ਹਰ ਇੱਕ ਵਿਅਕਤੀ ਨੂੰ ਇਹ ਆਪਣੀ ਚਪੇਟ ਵਿੱਚ ਲੈ ਲੈਂਦੀ ਹੈ। ਇਸ ਵਾਸਤੇ ਅੱਜ ਤੁਹਾਨੂੰ ਅਸੀਂ ਬਹੁਤ ਹੀ ਵਧੀਆ ਪੁਰਾਤਨ ਤੇ ਘਰੇਲੂ ਨੁਕਤਾ ਦੇਣ ਜਾ ਰਹੇ ਹਾਂ, ਜਿਸ ਦੀ ਵਰਤੋਂ ਕਰਕੇ ਤੁਸੀਂ ਆਪਣਾ ਖੰਘ, ਰੇਸ਼ਾ, ਨਜ਼ਲਾ, ਜ਼ੁਕਾਮ ਘਰ ਬੈਠੇ ਹੀ ਸਹੀ ਕਰ ਸਕਦੇ ਹੋ। ਤੁਹਾਨੂੰ ਕਿਸੇ ਵੀ ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ। ਤੁਹਾਡੀ ਪ੍ਰੋਬਲਮ ਸਾਰੀ ਘਰੇ ਹੀ ਹੱਲ ਹੋ ਜਾਵੇਗੀ। ਦੋਸਤੋ, ਜਦੋਂ ਤੁਸੀਂ ਇਹ ਨੁਕਤਾ ਵਰਤੋਗੇ ਤੇ ਤੁਸੀਂ ਇਹੀ ਕਹੋਗੇ ਕਿ ਵੈਦ ਜੀ ਬਹੁਤ ਹੀ ਕਮਾਲ ਦਾ ਨੁਕਤਾ ਸੀ, ਜਿਸ ਨਾਲ ਸਾਡੀ ਰੇਸ਼ਾ, ਜ਼ੁਕਾਮ, ਛਾਤੀ ਜਾਮ ਬਿਲਕੁਲ ਸਹੀ ਹੋ ਗਈ ਹੈ। ਤੇ ਕਮੈਂਟ ਵਿੱਚ ਆਣ ਕੇ ਮੈਨੂੰ ਜ਼ਰੂਰ ਦੱਸਿਓ ਜਿਹੜੇ ਵੀਰਾਂ ਨੇ ਇਹ ਨੁਕਤਾ ਵਰਤਿਆ ਹੈ। ਦੋਸਤੋ, ਜਦੋਂ ਤੁਸੀਂ ਇਹ ਨੁਕਤਾ ਯੂਜ਼ ਕਰੋਗੇ, ਇਸ ਦੇ ਨਾਲ ਤੁਹਾਡਾ ਸਿਰ ਦਰਦ, ਜ਼ੁਕਾਮ, ਨਜ਼ਲਾ, ਰੇਸ਼ਾ ਸਾਰੀ ਖਤਮ ਹੋ ਜਾਵੇਗੀ। ਜੋ ਨੱਕ ਵੀ ਬਲੌਕ ਹੈ ਤੁਹਾਡਾ, ਉਹ ਸਹੀ ਹੋ ਜਾਵੇਗਾ। ਦੋਸਤੋ, ਕਰਨਾ ਕੀ ਹੈ? ਦੋਸਤੋ, ਤੁਸੀਂ ਇੱਕ ਚਮਚਾ ਜੀਰਾ ਲੈਣਾ ਹੈ, ਜੋ ਅਸੀਂ ਘਰ ਦੇ ਵਿੱਚ ਤੜਕੇ ਸਮੇਂ ਵਰਤਦੇ ਹਾਂ, ਉਹੀ ਜੀਰਾ ਲੈਣਾ ਹੈ ਤੇ ਇੱਕ ਪੀਸ ਅਦਰਕ ਦਾ ਲੈਣਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਕੱਦੂਕਸ ਕਰ ਲੈਣਾ ਹੈ। ਤੀਸਰੀ ਚੀਜ਼ ਹੈ ਤੁਲਸੀ। ਦੋਸਤੋ, 10 ਤੋਂ 15 ਪੱਤੇ ਤੁਸੀਂ ਤੁਲਸੀ ਦੇ ਲੈਣੇ ਨੇ ਤੇ ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਕਰਨਾ ਕੀ ਹੈ? ਦੋਸਤੋ, ਇੱਕ ਤੁਸੀਂ ਪਤੀਲਾ ਲੈਣਾ ਹੈ, ਉਸ ਦੇ ਵਿੱਚ 2 ਗਲਾਸ ਪਾਣੀ ਦੇ ਪਾ ਕੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਉਸ ਦੇ ਵਿੱਚ ਕਾੜਨ ਲਈ ਰੱਖ ਦੇਣਾ ਹੈ। ਚੰਗੀ ਤਰ੍ਹਾਂ ਕੜ ਕੇ ਜਦੋਂ ਇਹ 2 ਗਲਾਸ ਤੋਂ 1 ਕੱਪ ਰਹਿ ਜਾਣ ਤੇ 1 ਕੱਪ ਉਸ ਨੂੰ ਪੁਣ ਕੇ ਚੰਗੀ ਤਰ੍ਹਾਂ, ਤੇ ਉਸ ਵਿੱਚ ਤੁਸੀਂ 1 ਚਮਚਾ ਸ਼ਹਿਦ ਦਾ ਪਾ ਕੇ ਉਸ ਨੂੰ ਜਿਵੇਂ ਤੁਸੀਂ ਚਾਹ ਪੀਂਦੇ ਹੋ ਸਿਪ ਕਰਕੇ, ਉਸ ਤਰ੍ਹਾਂ ਹੀ ਪੀਣਾ ਹੈ। ਇਹ ਨੁਕਤਾ ਵਰਤਣ ਦੇ ਨਾਲ ਤੁਹਾਡੀ ਪੂਰੀ ਹੀ ਛਾਤੀ ਕਲੀਨ ਹੋ ਜਾਵੇਗੀ। ਜੋ ਗਲੇ ਦੇ ਵਿੱਚ ਰੇਸ਼ਾ ਹੈ ਉਹ ਬਿਲਕੁਲ ਸਹੀ ਹੋ ਜਾਵੇਗਾ। ਤੁਹਾਨੂੰ ਬਾਰ-ਬਾਰ ਕੰਘੂਰਾ ਮਾਰ ਕੇ ਗਲਾ ਸਾਫ਼ ਕਰਨਾ ਪੈਂਦਾ ਹੈ, ਉਹ ਸਾਰੀ ਪ੍ਰੋਬਲਮ ਖਤਮ ਹੋ ਜਾਵੇਗੀ। ਛਾਤੀ ਵਿੱਚ ਜਿੰਨੀ ਵੀ ਰੇਸ਼ਾ ਹੈ ਉਹ ਸਾਰੀ ਖਤਮ ਹੋ ਜਾਵੇਗੀ। ਨੱਕ ਜਿੰਨਾ ਵੀ ਬਲੌਕ ਹੈ ਉਹ ਸਹੀ ਹੋ ਜਾਵੇਗਾ। ਦੋਸਤੋ, ਇਸ ਨੁਕਤੇ ਨੂੰ ਤੁਸੀਂ 3 ਦਿਨ ਤੱਕ ਕਰਨਾ ਹੈ, ਜਿਸ ਨਾਲ ਤੁਹਾਨੂੰ ਪੂਰਾ ਹੀ ਲਾਭ ਹੋ ਜਾਵੇਗਾ ਔਰ ਸਾਡੀ ਸਾਰੀ ਪ੍ਰੋਬਲਮ ਖਤਮ ਹੋ ਜਾਵੇਗੀ। ਔਰ ਇਸ ਨੁਕਤੇ ਦਾ ਅਸਰ ਪਹਿਲੇ ਕੱਪ ਤੋਂ ਹੀ ਤੁਹਾਨੂੰ ਦਿਸਣ ਲੱਗ ਜਾਵੇਗਾ। ਧੰਨਵਾਦ ਦੋਸਤੋ, ਮੈਂ ਤੁਹਾਡਾ ਦੋਸਤ ਵੈਦ ਗੁਰਪ੍ਰੀਤ ਸਿੰਘ। ਸਾਡਾ YouTube ਦੇ ਉੱਤੇ ਵੈਦ ਐਸਜੀਐਸ ਆਯੁਰਵੇਦ ਦਾ ਚੈਨਲ ਹੈ ਤੇ ਸਾਡਾ ਵੈਦ ਐਸਜੀਐਸ ਵਲੌਗ ਚੈਨਲ ਹੈ। ਦੋਸਤੋ, ਸਾਡੇ ਦੋਨੋਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਧੰਨਵਾਦ ਜੀ।